ਹਾਂ ਜੀ ਕੀ ਨਾਮ ਹੈ ਜੀ ਤੁਹਾਡਾ ਅਸ਼ੋਕ ਮੱਕੜ ਤੁਸੀਂ ਐਗਜੀਬਿਸ਼ਨ 'ਚ ਇੱਥੇ ਕੀ ਕੁਛ ਦੇਖਿਆ ਜਾਂ ਤੁਹਾਨੂੰ ਕਿਵੇਂ ਲੱਗਦਾ ਮੈਂ ਦੇਖਿਆ ਇੱਥੇ ਗਮਸਾ ਐਕਸਪੋਰਟ ਜਿਹੜੀ ਇਹਦਾ 2020 ਦਾ ਜਿਹੜਾ ਇਹਨਾਂ ਨੇ ਐਗਜੀਬਿਸ਼ਨ ਲਗਾਈ ਹੈ ਉਹ ਬਹੁਤ ਹੀ ਵਧੀਆ ਇੱਕ ਕੰਮ ਕੀਤਾ ਲੁਧਿਆਣੇ ਦੀ ਇੰਡਸਟਰੀ ਵਾਸਤੇ ਜਿਸ ਦੇ ਵਿੱਚ ਬਾਹਰੋਂ ਚਾਈਨਾ ਤਾਈਵਾਨ ਜਾਪਾਨੀ ਔਰ ਬਹੁਤ ਸਾਰੇ ਇੰਡਸਟਰੀ ਦੀ ਜਿਹੜੀ ਮਸ਼ੀਨਰੀ ਅੱਗੇ ਲੋਕਾਂ ਨੂੰ ਲੈਣ ਲਈ ਦੇਖਣ ਲਈ ਬਾਹਰ ਫੋਰਨ ਕੰਟਰੀ ਜਾਣਾ ਪੈਂਦਾ ਸੀ ਲੇਕਿਨ ਹੁਣ ਗਮਸਾ ਐਕਸਪੋਰਟ ਵੱਲੋਂ ਜਿਹੜਾ ਇੱਥੇ ਇੰਸਟਾਲ ਕਰਕੇ ਐਗਜੀਬਿਸ਼ਨ ਲਗਾ ਕੇ ਲੋਕ ਅੱਗੇ ਹਜ਼ਾਰਾਂ ਰੁਪਇਆ ਖਰਚ ਕੇ ਬਾਹਰ ਜਾਂਦੇ ਸੀ ਦੇਖਣ ਲਈ ਹੁਣ ਲੋਕਾਂ ਨੂੰ ਇੱਥੇ ਜਿਹੜਾ ਇਹ ਦੇਖਣ ਨੂੰ ਮਿਲ ਜਾਂਦਾ ਹੈ ਔਰ ਨਵੀਂ ਤੋਂ ਨਵੀਂ ਮਸ਼ੀਨਰੀ ਜਿਹੜੀ ਨਵੀਂ ਟੈਕਨੋਲੋਜੀ ਦੀ ਜਿਸ ਦੇ ਵਿੱਚ ਹਰ ਤਰ੍ਹਾਂ ਦੇ ਜਿਸ ਤਰ੍ਹਾਂ ਬੂਟ ਵੀ ਬਣਾਉਣੇ ਨੇ ਬੂਟਾਂ ਦੀ ਹੌਜਰੀ ਇੰਡਸਟਰੀ ਨਾਲ ਕੱਪੜਾ ਹਰ ਤਰ੍ਹਾਂ ਦਾ ਐਮਬਰਾਇਡਰੀ ਦੀ ਇੰਟਰਲੋਕਿੰਗ ਮਸ਼ੀਨ ਕੱਪੜਾ ਬਣਾਉਣ ਵਾਲੀ ਮਤਲਬ ਹਰ ਤਰ੍ਹਾਂ ਦੀ ਮਸ਼ੀਨਰੀ ਜਿਹੜੀ ਹਿੰਦੁਸਤਾਨ ਦੇ ਵਿੱਚ ਜਿਹੜੀ ਇੱਥੇ ਲੁਧਿਆਣੇ ਵਿੱਚ ਇਹਨਾਂ ਨੇ ਬਾਹਰ ਦੀ ਫੋਰਨ ਦੀ ਲਗਾਈ ਹੋਈ ਹੈ ਔਰ ਬਹੁਤ ਵਧੀਆ ਕੰਮ ਕੀਤਾ ਜਿਹਦੇ ਨਾਲ ਲੁਧਿਆਣੇ ਭਰ ਦੇ ਇੰਡਸਟਰੀ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੁੰਦਾ ਔਰ ਲੋਕ ਇੱਥੋਂ ਮਸ਼ੀਨਰੀ ਖਰੀਦਦੇ ਨੇ ਮੈਂ ਵੀ ਅੱਜ ਇਹੀ ਦੇਖਣ ਵਾਸਤੇ ਇੱਥੇ ਆਇਆ ਸੀ ਔਰ ਬਹੁਤ ਵਧੀਆ ਮੈਨੂੰ ਫੀਲ ਹੋਇਆ ਵੀ ਬਹੁਤ ਵਧੀਆ ਮਸ਼ੀਨਰੀ ਇਸ ਵਾਰ ਨਵੀਂ ਟੈਕਨੋਲੋਜੀ ਦੀ ਜਿਹੜੀ ਇੱਥੇ ਦੇਖਣ ਨੂੰ ਮਿਲੀ ਹੈ ਠੀਕ ਹੈ ਜੀ ਅੱਜ ਫਸਟ ਡੇ ਸੀਗਾ ਜੀ ਪਹਿਲਾ ਦਿਨ ਸੀਗਾ ਅਤੇ ਕਿਵੇਂ ਇੱਥੇ ਲੁਧਿਆਣਾ ਵਾਸੀਆਂ ਨੂੰ ਕਿਵੇਂ ਲੱਗਿਆ ਵੀ ਅੱਜ ਇੱਥੇ ਲੁਧਿਆਣਾ ਦੇ ਲੋਕ ਆਏ ਇੱਥੇ ਦੇਖਿਆ ਉਹਨਾਂ ਨੇ ਸਾਰਾ ਕੁਛ ਕਿਵੇਂ ਲੁਧਿਆਣੇ ਦੇ ਬਹੁਤ ਸਾਰੇ ਇੰਡਸਟਰੀਲਿਸਟ ਜਿਹੜੇ ਨੇ ਇਹ ਦੇਖਣ ਐਗਜੀਬਿਸ਼ਨ ਆਏ ਨੇ ਔਰ ਪੂਰਾ ਰਸ਼ ਹੈ ਜਿੰਨੇ ਵੀ ਸਟਾਲ ਲੱਗੇ ਨੇ ਔਰ ਬਹੁਤ ਵਧੀਆ ਤਰ੍ਹਾਂ ਦੀ ਮਸ਼ੀਨਰੀ ਇੱਕ ਅੱਛਾ ਰਿਸਪੋਂਸ ਜਿਹੜਾ ਬਾਹਰੋਂ ਜਿਹੜੇ ਲੋਕਾਂ ਨੇ ਆ ਕੇ ਲਗਾਈ ਹੈ ਉਹਨਾਂ ਨੂੰ ਵੀ ਅੱਛਾ ਰਿਸਪੋਂਸ ਲੁਧਿਆਣੇ ਦੀ ਇੰਡਸਟਰੀ ਤੋਂ ਮਿਲੇਗਾ ਅਜੇ ਤਾਂ 3 ਦਿਨ ਚੱਲੇ ਅੱਜ ਫਸਟ ਦਿਨ 3, 4, 5 ਜਿਹੜਾ ਇਹ 3 ਦਿਨ ਚੱਲੇਗੀ ਔਰ ਕਾਫੀ ਰਿਸਪੋਂਸ ਉਹਨਾਂ ਨੂੰ ਮਿਲੇਗਾ ਇੱਥੇ ਆਉਣ 'ਤੇ ਇੰਡਸਟਰੀ ਨੂੰ ਵੀ ਫਾਇਦਾ ਹੋਏਗਾ ਇੱਥੋਂ ਦੇਖ ਕੇ ਉਹ ਨਵੀਂ ਤੋਂ ਨਵੀਂ ਟੈਕਨੋਲੋਜੀ ਦੀ ਮਸ਼ੀਨਰੀ ਲੈ ਕੇ ਨਵੀਂ ਫੈਸ਼ਨ ਦੀ ਡਿਜ਼ਾਇਨਿੰਗ ਜੋ ਆ ਰਹੀ ਹੈ ਉਹਨੂੰ ਵੱਧ ਤੋਂ ਵੱਧ ਲੋਕਾਂ ਨੂੰ ਵੀ ਇਹਦਾ ਲਾਭ ਹੋਏਗਾ